क्यों चाचा उधर जाओगी दिल्ली ट्राली ट्रुली किधर ट्रली जाओगी पक्की गल है बहुत कट्ठा कहते होना दिल्ली देना ट्रैक्टर ट्रैक्टर चढ़ा फिर देना कहने कि मोदी की बंब बुला देंगे ना मैं नजारा आ गया यार है ना क्यों हुए ना भाई इस तब भोगते जाने उन्होंने क्यों किधर भोगते काले की बुढ़ी मर गई उन्होंने काले की बुढ़ी यार डंडी चढ़ी पई है कणक दी होर मैं हुण गल्लां लग गया गालां कढूगा चलिए गुरु मसा एक बोरी मिली है किथे तू झोला टंगेगा किवें तू रेह खनेगा उतर जा थले मेरा वीर ओ लिया यार रोटी बनती खेत जाके खा ली दुध नहीं पाया जा ला दुध कितो पाना थी सवेर दी दो बार तो टप गई आखे दुध नहीं पाया हैगा यार छोटा तो आही कंजर कलेश रहू यार तेरा ब्याह इस करके करया दी सी ने कि तू मेरी हुन बेइज्जतियां करे तू तो करदे ही करदा सी तू तो अपनी बहू सामने बेइज्जती करन लग गया मेरी ओ तुसी केड़ा शौक नु करया दी ब्याह मेरा तेरे लक्षण माड़े दी ता मेरा ब्याह करया दी नाले मेरी गल सुन ला भाई बहुत दुखी होगा सत्तों मैं हुन अज कलू मैं कोई चंद चाड़ता ना फिर ना मैनू कहीं जो चंद चढ़ने उम्र थी उदा दसो चढ़िया नहीं मैंने मैं कड़ा बाला सुखी हाँ जिदे नहीं मेरे त्या शेरां वाली माता बिठाई है मैं कड़ा सुखी हाँ अच्छा हुण मैं शेरां वाली माता होगी ना उदो नहीं पता सी जदो मैनू कहंदा सी मेरी गुगनू मेरी मुगनू है ओए उदो की पता थी सारी उम्र दा कंजर खाना छिड़ जू किथे लड़ लग गई इहनां दे हुण आया करी डेयरी चो दुध मंगा ली इहनू लैके भेज दी चंगा सोडा नहीं कंजर कलेस मुकदा ओए गेट तो खोल दे हुण तेन चीजी दवा के लिया जगी बानी ने चीजी दवा के लिया की खाऊगा मेरा पुत है की खावेगा पुत चलिए रहन दे भाई अगे जवाक नू ठंड लगी पी है नाले एक बाह नाल आप डिगेगा नाले जवाक सुटेगा तू ऐ कर आ ले आ डोलू फड़ ते मीते क्या तू दुध पवा लिया होर आके मेरे नाल कलेश करूगा पता नहीं केड़ी भैड़ी बुथी वाली दी नजर लवा के चुप ही नहीं करता जवाक मसा सवा के आई हां तो सारा काम पिया करने वाला
ਆ ਲੈ ਬਾਈ ਆ ਪੈ ਦੁੱਧ ਲੈ ਬਾਈ ਤੂੰ ਵੀ ਰੋਟੀ ਖਾ ਹੀ ਲੈ ਹੁਣ ਬਥੇਰੀਆਂ ਦੇਖ ਬਾਈ ਗੱਲ ਸੁਣ ਲੈ ਪੰਜ ਪੀਲੇ ਬਾਈ ਨੂੰ ਆਉਂਦੇ ਨੇ ਪੰਜੇ ਹੁੰਦੇ ਮੈਨੂੰ ਜੇ ਤੂੰ ਕੀ ਮੈਨੂੰ ਸਾਕ ਸਕੀਰੀ ਕਰਾ ਦੇ ਰਿਸ਼ਤੇ 'ਚ ਲਿਆ ਦੇ ਕੋਈ ਸਾਕ ਲਿਆ ਦੇਣਾ ਚਾਹੇ ਬਤੀ ਖੁਚੀ ਹੋਵੇ ਸਾਲੀ ਕਿੱਲਾ ਬਾਈ ਤੋਂ ਚੋਰੀ ਮੈਂ ਤੇਰੇ ਨਾਂ ਲਵਾ ਦੂੰ ਹੈ ਸੱਚੀ ਬਾਈ ਲਾਹੌਰ ਹੁਣ ਲੈ ਬਾਈ ਹੈਗੀ ਤਾਂ ਹੈ ਮੇਰੀ ਮਾਸੀ ਦੀ ਕੁੜੀ ਮੈਂ ਕੱਲ੍ਹ ਹੀ ਲਿਆਉਂ ਸਾਕ ਬਸ ਤੂੰ ਕਿੱਲੇ ਵਾਲੀ ਗੱਲ 'ਤੇ ਪੱਕਾ ਰਹੀ ਮੈਂ ਤਾਂ ਜਮਾ ਪੱਕਾ ਇੱਟ ਵਰਗਾ ਮੈਂ ਤਾਂ ਕਦੋਂ ਦਾ ਕਹਿਣਾ ਵੀ ਘਰ ਦੀ ਗੱਲ ਘਰ 'ਚ ਹੀ ਰਹੇ ਸਿਆਣੇ ਕਹਿ ਤਾਂ ਆਉਂਦੇ ਨੇ ਵੀ ਜੇ ਕੰਧ ਡਿੱਗਦੀ ਹੋਵੇ ਧੱਕਾ ਦੇ ਕੇ ਆਪਦੇ ਘਰੀਂ ਡੇਗ ਲੈ ਤੂੰ ਤਾਂ ਗੌਰ ਹੀ ਨਹੀਂ ਕਰਦੇ ਥੋੜ੍ਹਾ ਬਾਈ ਦਾ ਦੁੱਧ ਪਾ ਦੇ ਮੈਂ ਫਟਾਫਟ ਦੇ ਆਵਾਂ ਬੰਬੀ 'ਤੇ ਆ ਬਾਈ ਉੱਥੇ ਬਾਹਰਲੀ 'ਤੇ ਲੈ ਪਾ ਦੇ ਭਾਈ ਦੁੱਧ ਮੈਂ ਦੇ ਆਵਾਂ ਲੈ ਬਾਈ ਬਾਈ ਨਾਲੇ ਕਿੱਲੇ ਵਾਲੀ ਜ਼ਬਾਨ ਤੇ ਪੱਕਾ ਰਹੀ ਆਪਦੀ ਬਾਈ ਮੈਂ ਤਾਂ ਜਮਾ ਇੱਟ ਵਰਗਾ ਪੱਕਾ ਤੂੰ ਨਾ ਇਧਰੋਂ ਕੱਚੀ ਗੱਲ ਕਰਨੀ ਕਿਤੇ ਉਹ ਦੇਖੋ ਵੀ ਭਰਾਵੋ ਕੱਜ ਪੈ ਜਾਣਾ ਇਹ ਬੰਦੇ ਦੇ ਵੱਸ ਦੀ ਗੱਲ ਤਾਂ ਹੈ ਨਹੀਂ ਇਹ ਤਾਂ ਪਰਮਾਤਮਾ ਦੀਆਂ ਖੇਡਾਂ ਨੇ ਹੁਣ ਤੁਸੀਂ ਐਂ ਦੱਸੋ ਵੀ ਘਰ ਬਾਰ ਮੁੰਡਾ ਪਸੰਦ ਆ ਸਹਿਮਤੀ ਆ ਨਾ ਸਾਰਿਆਂ ਦੀ ਦੇਖੋ ਭਾਈ ਸਾਡੇ ਮੁੰਡਾ ਵੀ ਪਸੰਦ ਆ ਅਤੇ ਘਰ ਬਾਰ ਵੀ ਪਸੰਦ ਆ ਹੁਣ ਇਹ ਤੁਹਾਡੀ ਇੱਛਾ ਤੁਸੀਂ ਜਦੋਂ ਮਰਜ਼ੀ ਆ ਕੇ ਘਰ ਬਾਰ ਦੇਖਿਓ ਲੜਕੀ ਦੇਖਿਓ ਲੈ ਭਾਈ ਕੁੜੀਏ ਤੇਰੇ 'ਤੇ ਛੱਡੀ ਲੈ ਮਾਸਟਰ ਜੀ ਤੁਸੀਂ ਜਮਾਂ ਹੀ ਚਿੰਤਾ ਨਾ ਕਰੋ ਘਰ ਬਾਰ ਤੁਸੀਂ ਵੇਖ ਹੀ ਲਿਆ ਇੱਥੇ ਕੁੜੀ ਨੂੰ ਕੋਈ ਤਕਲੀਫ ਨਹੀਂ ਆਉਣ ਦਿੰਦੇ ਮੈਂ ਬੈਠੀ ਹਾਂ ਨਾ ਤੁਸੀਂ ਦੱਸੋ ਮਾਸਟਰ ਜੀ ਹੁਣ ਅਸੀਂ ਕਿੱਦਾਂ ਆਈਏ ਮੇਰੇ ਭਾਵੇਂ ਤਾਂ ਕੱਲ ਨੂੰ ਆ ਜਾਓ ਸਿੱਖ ਬੋਲਦੇ ਨਾਲ ਆਪਾਂ ਆ ਜਿਹੜੇ ਰਸਮ ਰਿਵਾਜ ਨੇ ਇਹ ਹੁਣ ਕਰ ਲਾਂਗੇ ਬਾਕੀ ਭਾਈ ਵਿਆਹ ਜਦੋਂ ਤੁਸੀਂ ਕਹੋਗੇ ਉਦੋਂ ਦੇ ਦਾਂਗੇ ਬਾਈ ਉਹਨੂੰ ਲੰਮਾ ਖਿੱਚੀ ਜਾਣਾ ਕੰਮ ਯਾਰ ਆਪਣੇ ਤਾਂ ਪਾਣੀ ਮਾਰੋ ਪੰਜ ਮਿੰਟ ਲਾਉਂਦੇ ਨੇ ਚੁੰਨੀ ਚੜਾ ਮੇਰੀ ਨੂੰ ਮੀੜ ਕੰਮ ਬਟ ਪਾ ਇੱਕ ਲੱਗੀ ਹੈ ਤੇਰੇ ਮੈਂ ਕਰ ਦਾਂਗਾ ਦੇਖੋ ਮਾਸਟਰ ਜੀ ਹੁਣ ਇੱਕ ਵਿਆਹ ਦੇ ਇਕੱਠ ਆਪਾਂ ਕਰ ਲਿਆ ਆਪਾਂ ਬਾਹਲਾ ਲੰਬਾ ਕਾਹਨੂੰ ਲਿਆਉਣਾ ਨਾ ਤੁਹਾਡਾ ਖਰਚਾ ਆਊ ਨਾ ਸਾਡਾ ਖਰਚਾ ਆਊ ਅਸੀਂ ਪਰਸੋਂ ਨੂੰ ਆਉਂਦੇ ਹਾਂ ਚੁੰਨੀ ਚੜਾ ਕੇ ਲਿਆਵਾਂਗੇ ਕੁੜੀ ਨੂੰ ਕਿਉਂ ਬਈ ਹਾਂ ਬਿਲਕੁਲ ਮਾਸਟਰ ਜੀ ਨਾਲੇ ਕੱਲ੍ਹ ਕਰਨਾ ਸੋ ਅੱਜ ਕਰਨਾ ਹੈ ਉਹ ਦੇਖੋ ਭਾਈ ਅਸੀਂ ਤਾਂ ਮਾਂ ਬਾਪ ਹਾਂ ਸਾਡਾ ਤਾਂ ਫਰਜ਼ ਬਣਦਾ ਅਸੀਂ ਤਾਂ ਇਹਦਾ ਵੀ ਵਧੀਆ ਵਿਆਹ ਕਰਿਆ ਸੀਗਾ ਆ ਸਾਡਾ ਤਾਂ ਮੁੰਡਾ ਵੀ ਦੇਖੋ ਸੰਗਦਾ ਜੀ ਆਹ ਬਾਗਿਆ ਉੱਠ ਕੇ ਉਹ ਚੱਲ ਸੰਗਾਊ ਟੱਬਰੇ ਚੰਗਾ ਹੁੰਦਾ ਕਿਉਂ ਜੀ ਲੈ ਚੱਲੀਏ ਹੁਣ ਬਈ ਆਪਾਂ ਚਲੋ ਫਿਰ ਅੱਛਾ ਬਾਪੂ ਜੀ ਚਲੋ ਚਲੋ ਠੀਕ ਹੈ ਭਾਈ ਹੈ ਨਾ ਆ ਪਹੁੰਚ ਜਾਓ ਫਿਰ ਪਰਸੋਂ ਲੇਟ ਹੋਈ ਜਾਂਦੇ ਆ
ਜਾ ਹੁਣ ਲੇਟ ਹੋਈ ਜਾਂਦੇ ਆ। ਉਹ ਆ ਕੀ ਬਾਈ ਖੜਾ ਯਾਰ, ਉਹ ਤੈਨੂੰ ਕਿਹਾ ਸੀ ਯਾਰ ਮੇਰੇ ਵਿਆਹ ਵਾਲੀ ਕੋਟ ਪੈਂਟ ਦੇ ਦੇ ਇਹਨੂੰ, ਉਹ ਇਦੋਂ ਤਾਂ ਪਜਾਮਾ ਹੀ ਪਾਇਆ ਯਾਰ। ਉਹ ਨਾ ਬਾਈ, ਮੇਰੇ ਤੋਂ ਨੀ ਪਜਾਮਾ ਪਜੂਮਾ ਪੈਂਦਾ ਭੀੜਾ ਜਾ, ਉਹ ਚੀਗਾਂ ਪਈਆਂ ਪਈਆਂ ਮੇਰੇ ਤਾਂ ਯਾਰ, ਮੈਨੂੰ ਤਾਂ ਚਾਦਰੀ ਠੀਕ ਆ ਜੀ ਤੇ ਹਵਾ ਲੱਗੇ ਫਰਨ ਫਰਨ। ਤੁਸੀਂ ਚਲੋ ਲੇਟ ਹੋਈ ਜਾਂਦੇ, ਆ ਜਾਓ। ਹਾਂ ਵੇਖ ਲਓ ਪੇਕਿਆਂ 'ਚ ਠੁੱਕ ਬਣੀ ਹੋਈ ਆ ਮੇਰੀ, ਹੁਣ ਇਹ ਜਲੂਸ ਕਢਾਓ। ਆ ਜਾਓ ਯਾਰ, ਉਹ ਚੱਲ ਯਾਰ ਲੇਟ ਹੋਈ ਜਾਂਦੇ ਆ। ਆ ਜਾਓ ਆ ਜਾਓ ਆ ਜਾਓ। ਸਾਡਾ ਤਾਂ ਹੋਰ ਸਿਸਟਮ ਆ ਭਾਈ, ਅਸੀਂ ਤਾਂ ਕੁੜੀ ਤੋਰ ਨਹੀਂ ਹੈਗੀ, ਸਾਡੇ ਤਾਂ ਕਾਦੀਆਂ ਹੱਸੀਆਂ ਨੇ, ਕਿਉਂ ਲੈਣੇ ਤਾਰਾ ਕਬੀਲਦਾਰ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਛਾ ਐਂ ਦੱਸੋ ਜੀ, ਸੁੱਖ ਸਾਂਦ ਨਾਲ ਆਏ ਹੋ, ਕੋਈ ਦੁੱਖ ਤਕਲੀਫ ਤਾਂ ਨਹੀਂ ਹੋਈ? ਘਰ ਸੁੱਖ ਸਾਂਦ ਹੈ ਸਾਰਿਆਂ ਦੇ? ਚਲੋ ਜੀ, ਅਗਲੀ ਗੱਲ ਇਹ ਹੈ ਜੀ, ਹੁਣ ਦੱਸੋ ਰਸਮ ਸ਼ੁਰੂ ਕਰੀਏ। ਹੋਰ ਮਾਸੜ ਜੀ ਜਲਦੀ ਕਰੋ, ਐਵੇਂ ਸਵਾਈ 'ਚ ਟਾਈਮ ਲੰਘੀ ਜਾਂਦਾ। ਠੀਕ ਹੈ ਪੁੱਤ, ਠੀਕ ਹੈ, ਉਹ ਲਿਆਓ ਭਾਈ ਫਿਰ ਲੜਕੀ ਨੂੰ, ਕਰੀਏ ਰਸਮ ਸ਼ੁਰੂ। ਆ ਜਾ ਬੱਗੋ, ਬਹਿ ਜਾ ਤੂੰ ਵੀ। ਹਾਂ ਭੈਣੇ, ਭੈਣੇ ਮਾੜਾ ਜਿਹਾ ਆਈ, ਗੱਲ ਕਰਨੀ ਸੀ ਇੱਕ। ਹਾਂ ਬੱਗੋ ਦੱਸ। ਭੈਣ ਕੀ ਦੱਸਾਂ, ਤੈਨੂੰ ਆਹੀ ਲੱਭਿਆ ਸੀ ਮੇਰੇ ਵਾਸਤੇ? ਲੈ ਕਮੀ ਕੀ ਹੈ ਮੁੰਡੇ 'ਚ? ਮੈਂ ਭੈਣ ਤੋਂ ਕਮੀਆਂ ਪੁੱਛਦੀ ਹੈ, ਕਮੀਆਂ ਨਾਲ ਤਾਂ ਭਰਿਆ ਪਿਆ ਇਹ। ਮੈਂ ਭੈਣ ਤੋਂ ਆਪ ਦੇਖਦੀ ਨਾ, ਫਿਰ ਕੀ ਹੋ ਗਿਆ ਜੀ, ਮੇਰਾ ਰੰਗ ਪੂਰਾ ਮੁਸ਼ਕੀ ਆ, ਨੈਣ ਨਕਸ਼ ਤਾਂ ਬਥੇਰੇ ਤਿੱਖੇ ਨੇ। ਤੈਨੂੰ ਪਤਾ ਹੀ ਹੈ, ਆ ਜਦ ਪੂਰਾ ਹਾਰ ਸ਼ਿੰਗਾਰ ਲਾ ਲੈਂਦੀ ਹਾਂ ਨਾ ਮੈਂ, ਤਾਂ ਹੋਰਾਂ ਭਰੀ ਲੱਗਦੀ ਹਾਂ। ਨਾਲੇ ਤੈਨੂੰ ਤਾਂ ਚੰਗੀ ਤਰ੍ਹਾਂ ਪਤਾ ਹੈ ਕਿ ਜਦ ਸਕੂਲੇ ਜਾਂਦੀ ਸੀ ਆ ਕਿੰਨੇ ਮੁੰਡੇ ਮੇਰੇ ਮਗਰ ਆਉਂਦੇ ਸੀ, ਆ ਕਿਸੇ ਨੂੰ ਭਾ ਨਹੀਂ ਸੀ ਦਿੰਦੀ। ਵੇਖ ਬੱਗੋ, ਰੰਗ ਤਾਂ ਦੋ ਹੀ ਬਣਾਏ ਨੇ ਰੱਬ ਨੇ, ਇੱਕ ਕਾਲਾ ਤੇ ਇੱਕ ਗੋਰਾ, ਇਹ ਤਾਂ ਭੈਣੇ ਸੰਜੋਗਾਂ ਦੀ ਗੱਲ ਹੈ। ਨਾ ਭੈਣ ਸੰਜੋਗਾਂ ਦੀ ਗੱਲ ਹੁੰਦੀ ਨਾ, ਪਰ ਉਹ ਫਿਰ ਵੀ ਸਬਰ ਕਰ ਲੈਂਦੀ। ਪਰ ਇਹੋ ਜਿਹੇ ਨੂੰ ਕੀ ਕਰਾਂ, ਆ ਬੰਦਾ ਤਾਂ ਪੂਰਾ ਲਿਆਉਂਦੀ, ਇੱਕ ਬਾਂਹ ਵੀ ਨਹੀਂ ਹੈਗੀ ਉਹਦੇ, ਕੋਈ ਮੇਲ ਦੇਖ ਲੈਂਦੀ। ਭੈਣੇ ਮੇਰੀਏ, ਮੇਰੀ ਗੱਲ ਸੁਣ, ਤੂੰ ਮੁੰਡੇ ਨੂੰ ਛੱਡ, ਮੁੰਡੇ ਦੇ ਹਿੱਸੇ 5 ਕਿੱਲੇ ਆਉਂਦੇ ਆ, ਤੂੰ ਤਾਂ ਰਾਜ ਕਰੇਂਗੀ ਉੱਥੇ। ਭੈਣੇ 5 ਕਿੱਲੇ ਨੂੰ ਕੀ ਅੱਗ ਲਾਵਾਂ ਮੈਂ? ਰਾਜ ਕਰੇਂਗੀ ਨਾ, ਬੰਦਾ ਨਾਲ ਤੁਰਦਾ ਸੋਹਣਾ ਤਾਂ ਲੱਗੇ, ਕੀ ਮੇਲ ਆ ਉਹਦਾ ਮੇਰੇ ਨਾਲ,
देख भैने मेरी तो कोरी ना है, मैं नहीं करवाना इत्थे, कोई ढंग दा लियाई फिर देखूंगी। सारे पेक्यां च नक बढ़ा के रखती मेरी, मैं तो पेके जान जोगी नहीं रही। मैं कड़ा रह गया सौरे जान जोगा, तेनू किने कहा थी उन्हूं तैयार करके लेके जा उत्थे, ऐडा लायकदा हुंदा हो पहली ना ब्याह हो जांदा उहदा, ना हुण कित्थे उजड़िया, इत्थे मरदा हू कित्थे। ਇਹਦੇ ਨਾਲ ਤਾਂ ਯਾਰ ਬੰਦਾ ਹੀ ਮਰ ਜਾਏ ਯਾਰ, ਇੰਨੀ ਬੇਇੱਜ਼ਤੀ ਇੰਨੀ ਬੇਇੱਜ਼ਤੀ, ਆਪਦੇ ਤਾਂ ਕਰਦੀ ਕਰਦੇ ਤੇ ਸਾਲੇ ਇਹਦਾ ਹੁਣ ਰਿਸ਼ਤੇਦਾਰ ਵੀ ਕਰਨ ਲੱਗ ਪਏ, ਇਹਦਾ ਮਰੇ ਹੈ ਕਮਾਲ ਹੋ ਗਈ ਯਾਰ। ਵਾਹ ਬਾਬਾ ਤੇਰੇ ਰੰਗ ਵੀ ਨਿਆਰੀ ਨੇ ਯਾਰ, ਆਹ ਮੇਰੀ ਕਵਾਹ ਬੜੀ ਹੋਈ ਹੈ, ਇੰਨਾ ਦੁਖੀ ਮੈਂ। ਆਹ ਬੰਦਾ ਯਾਰ ਦੋਏ ਬਾਹਾਂ ਬੜੀਆਂ ਨੇ, ਇੰਨਾ ਖੁਸ਼ ਆ ਫਿਰ ਵੀ ਨੱਚੀ ਜਾਂਦਾ ਯਾਰ। ਹੈ ਕਮਾਲ ਹੋ ਗਈ ਯਾਰ, ਰੱਬ ਦੇ ਵੀ ਰੰਗ ਨਿਆਰੇ ਨੇ। ਹੈ ਉਹ ਬਾਈ ਬਾਈ ਗੱਲ ਸੁਣੀ ਯਾਰ, ਉਹ ਯਾਰ ਬਾਈ ਮੇਰੇ ਇੱਕ ਬਾਹ ਬੜੀ ਹੋਈ ਹੈ, ਮੈਂ ਮਰਨ ਆ ਗਿਆ ਯਾਰ, ਤੇਰੇ ਦੋ ਬਾਹਾਂ ਬੜੀਆਂ ਤਾਂ ਫਿਰ ਵੀ ਨੱਚੀ ਜਾਂਦਾ ਯਾਰ, ਰੱਬ ਦਾ ਸ਼ੁਕਰ ਕਰੀ ਜਾਂਦਾ। ਹੈ ਕਮਾਲ ਹੋ ਗਈ, ਉਹ ਕਿਹੜਾ ਭੈਣ ਦਾ ਖਸਮ ਖੁਸ਼ ਆ ਯਾਰ, ਉਹ ਮੇਰੇ ਤਾਂ ਚਿੱਤਲਾਂ ਦੀ ਖੁਰਕ ਹੋ ਹੀ ਜਾਂਦੀ ਆ, ਤੜਕੇ ਦੇ ਸਾਲੇ ਚਲੂਣੇ ਲੜੀ ਜਾਂਦੇ ਨੇ, ਤੇਰੇ ਤਾਂ ਇੱਕ ਬਾਹੇਗੀ ਵੀ ਆ ਨਾ, ਜੇ ਤੈਨੂੰ ਤਰਸ ਆਉਂਦਾ ਲੈ ਤੂੰ ਕਰਦੇ।